ਤੇ ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰ ਰਹੇ ਹਾਂ ਕਨਵੈਨਸ਼ਨ ਜਿਹੜੀ ਹੋਈ ਹੈ ਆਮ ਆਦਮੀ ਪਾਰਟੀ ਦੀ, ਸਮਾਗਮ ਕਹੀਏ ਇਹਨੂੰ ਜਾਂ ਫਿਰ ਇਹਨੂੰ ਕਹੀਏ ਸ਼ਕਤੀ ਪ੍ਰਦਰਸ਼ਨ ਕਹੀਏ ਜਾਂ ਫਿਰ ਕਹੀਏ ਸੁਖਪਾਲ ਖਹਿਰਾ ਦਾ ਰੋਸ਼ ਜਿਹੜਾ ਉਹ ਕਹੀਏ, ਤਾਂ ਆਹ ਰੈਲੀ ਨੇ ਇੱਕ ਪੰਜਾਬ ਦੇ ਵਿੱਚ ਨਵੀਂ ਸਿਆਸਤ ਨੂੰ ਜਨਮ ਦੇ ਦਿੱਤਾ ਔਰ ਇੱਕ ਸਿਆਸਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੈ। ਇਹ ਸਿਆਸਤ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਨਾਲ ਬਲਕਿ ਕੋਈ ਹੋਰ ਨਹੀਂ, ਖੁਦ ਆਪ ਯਾਨੀ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਇਸ ਟਾਈਮ ਪੱਖੀ ਹੋਈ ਆ। ਲੇਕਿਨ ਕਿੱਥੇ ਨਾ ਕਿੱਥੇ ਇਸ ਸਮਾਗਮ ਦੇ ਨਾਲ ਇੱਕ ਸੁਨੇਹਾ ਜਿਹੜਾ ਸੁਖਪਾਲ ਖਹਿਰਾ ਨੇ ਦੇਣਾ ਸੀਗਾ ਔਰ ਇੱਕ ਸੁਨੇਹਾ ਜਿਹੜਾ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਗਲਿਆਰਾਂ ਦੇ ਵਿੱਚ ਵੱਸਦੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਤਮਾਮ ਜਿਹੜੇ ਹੋਰ ਪਾਰਟੀ ਲੀਡਰਸ ਨੇ ਉਹਨਾਂ ਨੂੰ ਜਿਹੜਾ ਸੁਨੇਹਾ ਦੇਣਾ ਸੀਗਾ ਉਹ ਸੁਨੇਹਾ ਦੇਣ ਦੇ ਵਿੱਚ ਮੀਡੀਆ ਦੇ ਮੁਤਾਬਿਕ ਉਹ ਕਿਤੇ ਨਾ ਕਿਤੇ ਕਾਮਯਾਬ ਹੋਏ ਹਨ ਔਰ ਪੰਜਾਬ ਦੇ ਲੋਕਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਕਿਉਂਕਿ ਇੰਨਾ ਇਕੱਠ ਜਿਹੜਾ ਉਹ ਮੰਨਿਆ ਜਾ ਰਿਹਾ ਸੀਗਾ ਕਿ ਨਹੀਂ ਹੋ ਪਾਏਗਾ, ਲੋਕ ਇੰਨਾ ਜਿਹੜਾ ਹੱਲਾਸ਼ੇਰੀ ਨਹੀਂ ਦੇਣਗੇ। ਲੇਕਿਨ ਇਸ ਸ਼ਕਤੀ ਪ੍ਰਦਰਸ਼ਨ ਨੇ ਕਿਤੇ ਨਾ ਕਿਤੇ ਸੁਖਪਾਲ ਖਹਿਰਾ ਦੀ ਰੀੜ੍ਹ ਦੀ ਹੱਡੀ ਨੂੰ ਹੋਰ ਮਜ਼ਬੂਤ ਕਰ ਦਿੱਤਾ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਭਵਿੱਖ ਕੀ ਹੋਏਗਾ ਔਰ ਪੰਜਾਬ ਦਾ ਭਵਿੱਖ ਕੀ ਹੋਏਗਾ ਆਮ ਆਦਮੀ ਪਾਰਟੀ ਨੂੰ ਲੈ ਕੇ। ਮੇਰੇ ਨਾਲ ਫੋਨ ਲਾਈਨ 'ਤੇ ਮੌਜੂਦ ਨੇ, ਅਸੀਂ ਲਗਾਤਾਰ ਲੈ ਕੇ ਆਉਂਦੇ ਹਾਂ ਕਿਉਂਕਿ ਸਿਆਸੀ ਮਾਹਿਰ ਵੀ ਨੇ, ਸਿਆਸੀ ਪੱਤਰਕਾਰਿਤਾ ਵੀ ਬਖੂਬੀ ਤਰੀਕੇ ਨਾਲ ਜਾਣਦੇ ਨੇ ਔਰ ਪੰਜਾਬ ਦੀ ਪੋਲੀਟਿਕਸ ਦੀ ਜੇਕਰ ਗੱਲ ਕਰੀਏ ਤਾਂ ਪਲ ਪਲ ਦੀ ਜਾਣਕਾਰੀ ਜਿਹੜੀ ਹੈ ਇਹਨਾਂ ਨੂੰ ਰਹਿੰਦੀ ਹੈ। ਮਿਸਟਰ ਸ਼ਰਮਾ, ਵੀ ਵੈਲਕਮ ਯੂ ਔਨ ਆਰ ਸ਼ੋਅ, ਅੱਜ ਦਾ ਮੁੱਦਾ। ਅੱਜ ਦਾ ਵੀ ਜਿਹੜਾ ਤੁਸੀਂ ਮੁੱਦਾ ਚੁੱਕਿਆ ਜਿਹਦੀ ਤੁਸੀਂ ਗੱਲ ਕਰ ਰਹੇ ਹੋ ਆਮ ਆਦਮੀ ਪਾਰਟੀ ਦੀ, ਮੈਂ ਤੁਹਾਨੂੰ ਇੱਕ ਚੀਜ਼ ਦੀ ਮੈਂ ਵਧਾਈ ਦੇਣਾ ਚਾਹਾਂਗਾ। ਆਈ ਰੀਅਲੀ ਐਪਰੀਸ਼ੀਏਟ ਦ ਕਾਈਂਡ ਆਫ ਪੋਲੀਟੀਕਲ ਐਨਾਲਿਸਿਸ ਯੂ ਡੂ ਔਨ ਅੱਜ ਦਾ ਮੁੱਦਾ। ਆਈ ਰਿਮੈਂਬਰ ਦੈਟ ਐਪੀਸੋਡ ਜਿਹੜਾ ਆਮ ਆਦਮੀ ਪਾਰਟੀ ਦਾ ਤੁਸੀਂ ਕੀਤਾ ਸੀਗਾ ਥੋੜੇ ਦਿਨ ਪਹਿਲਾਂ, ਵਿੱਚ ਯੂ ਹੈਡ ਪ੍ਰੈਡਿਕਟਿਡ ਦੈਟ ਆਮ ਆਦਮੀ ਪਾਰਟੀ ਇਜ਼ ਹੈਡਿੰਗ ਟੂਵਰਡਸ ਦਿਸ ਕਾਈਂਡ ਆਫ ਕਨਫਲਿਕਟ। ਔਰ ਜਿਹੜਾ ਇਮਰਾਨ ਖਾਨ ਵਾਲਾ ਵੀ ਕੀਤਾ ਜਿਹੜਾ ਜਸ਼ੂ ਸਿੱਧੂ ਦੇ ਨਾਲ ਜਿਹੜਾ ਹੋਇਆ ਕੰਟਰੋਵਰਸੀ, ਉਹਦੇ ਪੱਕੇ ਹੋਏ ਨੇ ਮੀਡੀਆ ਦੇ ਵਿੱਚ ਇੰਡੀਆ ਦੇ ਅੰਦਰ। ਹਾਂ, ਦੋਨੋਂ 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 ਪੱਖੇ ਹੋਏ ਨੇ, ਉਹ ਸਾਰੇ ਇੰਡੀਆ ਦੇ ਮੀਡੀਆ ਦੇ ਵਿੱਚ ਵੀ ਦੋਨੋਂ ਚੀਜ਼ਾਂ ਚੱਲਦੀਆਂ ਪਈਆਂ। ਪਰ ਜਿੱਥੇ ਤੱਕ ਹੁਣ ਆਮ ਆਦਮੀ ਪਾਰਟੀ ਦਾ ਸਵਾਲ ਹੈ, ਆਮ ਆਦਮੀ ਪਾਰਟੀ ਹੁਣ ਸਮਝ ਲਓ ਇੱਕ ਐਸੇ ਦੁਰਾਹੇ ਤੇ ਆ ਕੇ ਖੜੀ ਹੋ ਗਈ ਹੈ ਜਿੱਥੋਂ ਹੁਣ ਇਹਨੂੰ ਨਾ ਲੈਫਟ ਨਾ ਰਾਈਟ ਕੁਛ ਨਹੀਂ ਦਿਸਦਾ, ਇੱਕ ਪਾਸੇ ਖਾਈ ਹੈ ਤੇ ਦੂਜੇ ਪਾਸੇ ਇਹਨੂੰ ਮੈਨੂੰ ਲੱਗਦਾ ਕੂਆਂ ਨਜ਼ਰ ਆ ਰਿਹਾ, ਕਿਉਂਕਿ ਇਹਨਾਂ ਦਾ ਦਿਸ ਇਜ਼ ਆਈ ਐਜ਼ ਅਗੇਨ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਇਜ਼ ਵਿਕਟਿਮ ਆਫ ਇਟਸ ਓਨ ਈਗੋ ਕਲੈਸ਼ਸ। ਆਮ ਆਦਮੀ ਪਾਰਟੀ ਇਜ਼ ਵਿਕਟਿਮ ਆਫ ਇਟਸ ਓਨ ਇਨ ਫਾਈਟਿੰਗ। ਆਮ ਆਦਮੀ ਪਾਰਟੀ ਇਜ਼ ਵਿਕਟਿਮ ਆਫ ਇਟਸ ਓਨ ਲੀਡਰਸ਼ਿਪ, ਜਿਹੜਾ ਲੀਡਰਸ਼ਿਪ ਦੇ ਨਾਲ ਹੀ ਚੱਲਦਾ ਰਹਿੰਦਾ। ਹੁਣ ਜਿਹੜਾ ਰੀਸੈਂਟ ਕ੍ਰਾਈਸਿਸ ਜਿਹੜਾ ਹੋਇਆ ਸੁਖਪਾਲ ਸਿੰਘ ਖਹਿਰਾ ਨੂੰ ਜੋ ਇੱਕ ਟਵੀਟ ਕਰਕੇ ਉਹਨੂੰ ਲੀਡਰ ਆਫ ਓਪੋਜੀਸ਼ਨ ਦੀ ਪੋਸਟ ਤੋਂ ਹਟਾਇਆ ਗਿਆ, ਉਸ ਤੋਂ ਬਾਅਦ ਜਿਹੜੀ ਬਗਾਵਤ ਦੀ ਅੱਗ ਚੱਲਣੀ ਸ਼ੁਰੂ ਹੋਈ ਆਮ ਆਦਮੀ ਪਾਰਟੀ ਦੀ ਪੰਜਾਬ ਯੂਨਿਟ ਦੇ ਵਿੱਚ, ਉਹ ਹੁਣ ਅੱਜ ਇੱਕ ਅੰਜਾਮ ਤੇ ਪਹੁੰਚਦੀ ਦਿਸੀ ਜਦੋਂ ਇਹ ਬਠਿੰਡਾ ਕਨਵੈਨਸ਼ਨ ਦੇ ਵਿੱਚ ਸਾਰਾ ਇਹ ਸ਼ਕਤੀ ਪ੍ਰਦਰਸ਼ਨ ਕੀਤਾ ਸੁਖਪਾਲ ਸਿੰਘ ਖਹਿਰਾ ਨੇ। ਸੁਖਪਾਲ ਸਿੰਘ ਖਹਿਰਾ ਆਪਣੀ ਪਾਰਟੀ ਦੀ ਹਾਈਕਮਾਂਡ ਨੂੰ, ਆਮ ਆਦਮੀ ਪਾਰਟੀ ਦੇ ਜਿਹੜੇ ਸੈਂਟਰਲ ਲੀਡਰਸ਼ਿਪ ਆ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਸੀ ਕਿ ਮੇਰੀ ਪੋਲੀਟੀਕਲ ਸਟੈਬਿਲਿਟੀ ਕਿੰਨੀ ਹੈ, ਮੇਰੇ ਪਿੱਛੇ ਲੋਕਾਂ ਦੀ ਸਪੋਰਟ ਕਿੰਨੀ ਹੈ, ਪਾਰਟੀ ਵਰਕਰਸ ਦੀ, ਪਾਰਟੀ ਦੇ ਕਾਰਕੁਨਾਂ ਦੀ, ਔਰ ਤੁਸੀਂ ਮੇਰੇ ਨਾਲ ਇਹ ਧੱਕਾ ਕੀਤਾ। ਸੋ ਦਿਸ ਇਜ਼ ਵਾਟ ਹੀ ਵਾਂਟਿਡ ਟੂ ਪ੍ਰੂਵ ਐਂਡ ਦੈਟ ਇਜ਼ ਵਾਈ ਹੀ ਵਾਜ਼ ਵੈਰੀ ਈਗਰ ਟੂ ਆਰਗਨਾਈਜ਼ ਦਿਸ ਕਾਈਂਡ ਆਫ ਕਨਵੈਨਸ਼ਨ ਇਨ ਬਠਿੰਡਾ। ਔਰ ਅਗਰ ਤੁਹਾਨੂੰ ਯਾਦ ਹੈ ਕਿ ਦੋ ਤਿੰਨ ਦਿਨ ਪਹਿਲਾਂ ਮਨੀਸ਼ ਸਿਸੋਦੀਆ ਨੇ ਵੀ ਟਵੀਟ ਕਰਕੇ ਕਿਹਾ ਸੀ ਕਿ ਜਿਹੜੀ ਇਹ ਕਨਵੈਨਸ਼ਨ ਹੋ ਰਹੀ ਹੈ ਇਟ ਇਜ਼ ਗੋਇੰਗ ਟੂ ਬੀ ਐਨ ਐਂਟੀ ਪਾਰਟੀ ਈਵੈਂਟ, ਐਂਡ ਆਮ ਆਦਮੀ ਪਾਰਟੀ ਦੀ ਜਿਹੜੀ ਕੋਰ ਕਮੇਟੀ ਹੈ ਜਾਂ ਆਮ ਆਦਮੀ ਪਾਰਟੀ ਦਾ ਜਿਹੜਾ ਮੈਨੇਜਮੈਂਟ ਹੈ ਓਵਰਆਲ, ਦੇ ਆਰ ਨਾਟ ਸਪੋਰਟਿੰਗ ਇਟ ਐਂਡ ਦੇ ਆਰ ਨਾਟ ਅਲਾਉਇੰਗ ਇਟ ਫੋਰ ਇਟ। Even he said ki I request that all the volunteers should not go in this event, they should boycott this event. ਹਾਂਜੀ, ਉਸ ਤੋਂ ਬਾਅਦ ਫਿਰ ਇਹ ਵੀ ਹੋਇਆ ਕਿ ਸੁਖਪਾਲ ਸਿੰਘ ਖਹਿਰਾ ਨੇ ਦੋ ਤਿੰਨ ਦਿਨ ਪਹਿਲਾਂ ਹੀ ਜਾ ਕੇ ਬਠਿੰਡਾ 'ਚ ਮੋਰਚਾ ਸੰਭਾਲ ਲਿਆ, ਐਂਡ ਲਾਸਟ ਮੂਮੈਂਟ 'ਤੇ ਪਹਿਲਾਂ ਇਹ ਕਨਵੈਨਸ਼ਨ ਇੱਕ ਪ੍ਰਾਈਵੇਟ ਰਿਜ਼ੋਰਟ ਵਿੱਚ ਹੋਣੀ ਸੀ, ਬਾਅਦ ਵਿੱਚ ਇਹ ਥਰਮਲ ਪਲਾਂਟ ਦੇ ਸਟੇਡੀਅਮ ਦੇ ਵਿੱਚ ਕਰਾਉਣੀ ਪਈ। ਇਹ ਸਾਰੀ ਈਵੈਂਟ ਨੂੰ ਲੈ ਕੇ ਵੀ ਸਸ਼ੋ ਪੰਜ ਬਣਿਆ ਰਿਹਾ ਕਿ ਈਵੈਂਟ ਹੋਏਗੀ ਵੀ ਕਿ ਨਹੀਂ ਹੋਏਗੀ, ਕਨਵੈਨਸ਼ਨ ਹੋਏਗੀ ਵੀ ਕਿ ਨਹੀਂ, ਬਟ ਇਹ ਸੀ ਕਿ ਸੁਖਪਾਲ ਸਿੰਘ ਖਹਿਰਾ ਵਾਜ਼ ਵੈਰੀ ਈਗਰ ਟੂ ਆਰਗਨਾਈਜ਼ ਦਿਸ ਕਾਈਂਡ ਆਫ ਸ਼ੋਅ ਆਫ ਸਟਰੈਂਥ ਵਿੱਚ ਹੈ ਸਕਸੈਸਫੁਲੀ ਪ੍ਰੂਵਡ ਹਿਮਸੈਲਫ। ਹੁਣ ਅੱਜ ਜਿਹੜੀ ਕਨਵੈਨਸ਼ਨ ਹੋਈ ਹੈ ਉਹਦੇ ਵਿੱਚ ਉਹਨਾਂ ਨੇ ਕੀ ਕਿਹਾ
ਕਿ ਆਪਣੀ ਜਿਹੜੀ ਆਮ ਆਦਮੀ ਪਾਰਟੀ ਦੀ ਪੰਜਾਬ ਯੂਨਿਟ ਹੈ ਉਹਦੀ ਖੁਦ ਮੁਖਤਾਰੀ ਨੂੰ ਲੈ ਕੇ, ਉਹਦੇ ਸੈਲਫ ਰਾਈਟਸ ਨੂੰ ਲੈ ਕੇ, ਉਹਦਾ ਰਾਈਟ ਆਫ ਸਪੀਚ ਨੂੰ ਲੈ ਕੇ ਜੋ ਗੱਲ ਚੁੱਕੀ ਗਈ, ਔਰ ਉਸੇ ਨੂੰ ਲੈ ਕੇ ਉਹਨਾਂ ਨੇ ਆਪਣੀ ਪੂਰੀ ਪਾਰਟੀ ਦੀ ਮੈਨੇਜਮੈਂਟ ਨੂੰ, ਪਾਰਟੀ ਦੀ ਲੀਡਰਸ਼ਿਪ ਨੂੰ ਕੋਸਿਆ, ਔਰ ਇਹ ਕਿਹਾ ਕਿ ਪੰਜਾਬ ਦੇ ਲੀਡਰਸ ਨੂੰ ਔਰ ਕਾਰਕੁਨਾਂ ਨੂੰ ਬੋਲਣ ਦੀ ਆਜ਼ਾਦੀ ਨਹੀਂ ਹੈ। ਉਹਨਾਂ ਨੇ ਇਹ ਕਿਹਾ ਕਿ ਮੈਂ ਹਮੇਸ਼ਾ ਸੱਚ ਦਾ ਸਾਥ ਦਿੱਤਾ ਸੀ, ਮੈਂ ਹਮੇਸ਼ਾ ਸੱਚ ਬੋਲਿਆ ਔਰ ਮੈਨੂੰ ਇਸ ਦੀ ਸਜ਼ਾ ਦਿੱਤੀ ਗਈ। ਲੇਕਿਨ ਅੰਦਰ ਅੰਦਰੋਂ ਦੀ ਉਹਨਾਂ ਨੇ ਸਾਥ ਦਿੱਤਾ ਔਰ ਆਪਣੇ ਹਲਕੇ ਤੋਂ ਬੱਸਾਂ ਭਰ ਕੇ ਉੱਥੇ ਭਿਜਵਾਈਆਂ ਵੀ। ਦੇਖੋ ਇੱਕ ਐਸੀ ਸੀ, ਇੱਕ ਐਵੀ ਮੀਡੀਆ ਦੇ ਵਿੱਚ ਆ ਰਹੀ ਖਬਰ ਕਿ ਜਿਹੜਾ ਹਰਪਾਲ ਸਿੰਘ ਚੀਮਾ ਜਿਹਨਾਂ ਨੂੰ ਬਣਾਇਆ ਗਿਆ ਹੈ ਲੀਡਰ ਆਫ ਆਪੋਜੀਸ਼ਨ ਨਵਾਂ, ਹੀ ਹੈਡ ਆਲਸੋ ਮੀਡੀਆ ਰਿਪੋਰਟਸ ਦੇ ਵਿੱਚ ਵੀ ਹੈ ਕਿ ਹੀ ਹੈਜ਼ ਅਲੈਜਡ, ਹੀ ਸੇਜ਼ ਕਿ ਜਿਹੜੀ ਕਨਵੈਨਸ਼ਨ ਹੈਗੀ ਹੈ ਇਹਨੂੰ ਪੂਰੀ ਸਪੋਰਟ ਕਾਂਗਰਸ ਦੀ ਹੈ, ਇਹਨੂੰ ਪੂਰੀ ਸਪੋਰਟ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਅਲਾਇੰਸ ਦੀ ਹੈ, ਔਰ ਇਹਨੂੰ ਸਭ ਤੋਂ ਜ਼ਿਆਦਾ ਸਪੋਰਟ ਬੈਂਸ ਬ੍ਰਦਰਸ ਜਿਹੜੇ ਲੁਧਿਆਣਾ ਵਾਲੇ ਨੇ ਉਹ ਨੇ, ਕਿਉਂਕਿ ਇਹ ਸਾਰੇ ਰਲ ਮਿਲ ਕੇ ਆਮ ਆਦਮੀ ਪਾਰਟੀ ਦੇ ਵਿੱਚ ਫੁੱਟ ਪਾਉਣਾ ਚਾਹੁੰਦੇ ਨੇ, ਇਹ ਆਮ ਆਦਮੀ ਪਾਰਟੀ ਨੂੰ ਮਤਲਬ ਸਮਝ ਲਓ ਇੱਕ ਤਰ੍ਹਾਂ ਜਲੂਸ ਕੱਢਣਾ ਚਾਹੁੰਦੇ ਨੇ, ਐਂਡ ਦੇ ਆਰ ਜਸਟ ਯੂਜ਼ਿੰਗ ਦਿਸ ਅਪੋਰਚੁਨਿਟੀ ਟੂ ਡੀਫੇਮ ਆਮ ਆਦਮੀ ਪਾਰਟੀ। ਸੋ ਹੀ ਹੈਡ ਅਲੈਜਡ ਦਿਸ, ਹੀ ਸੇਜ਼ ਕਿ ਸਿੰਘ ਜਿਹੜੇ ਬੈਂਸ ਬ੍ਰਦਰਸ ਨੇ, ਦੇ ਆਰ ਆਰਗਨਾਈਜ਼ਿੰਗ ਦਿਸ, ਦੇ ਆਰ ਮੋਟੀਵੇਟਿੰਗ ਦੀ ਪੀਪਲ ਟੂ ਗੋ ਦੇਅਰ ਐਂਡ ਦੇ ਆਰ ਆਰਗਨਾਈਜ਼ਿੰਗ ਦਿਸ। ਪਰ ਮਿਸਟਰ ਸ਼ਰਮਾ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਐਨਾਲਿਸਿਸ ਆਪਾਂ ਚਲੋ ਕੀਤੀ ਸੀਗੀ ਔਰ ਉਹਦਾ ਜਿਹੜਾ ਅੱਜ ਅਮਲੀ ਜਾਮਾ ਅਸੀਂ ਕਹੀਏ ਗਰਾਊਂਡ ਲੈਵਲ 'ਤੇ ਸਾਨੂੰ ਵੇਖਣ ਨੂੰ ਵੀ ਮਿਲਿਆ, ਪਹਿਨਾਇਆ ਵੀ ਗਿਆ ਅਮਲੀ ਜਾਮਾ, ਅਤੇ ਨਾਲ ਹੁਣ ਮੈਂ ਜੇਕਰ ਗੱਲ ਕਰਾਂ ਚੀਮਾ ਦੀ, ਵਟ ਯੂ ਥਿੰਕ ਔਨ ਵਿਚ ਬੇਸਿਸ ਦੇ ਹੈਵ ਮੇਡ ਚੀਮਾ ਐਜ਼ ਅ ਨਿਊ ਪ੍ਰੈਜ਼ੀਡੈਂਟ ਆਫ ਆਮ ਆਦਮੀ ਪਾਰਟੀ ਪੰਜਾਬ, ਵਟ ਦੇ ਥਿੰਕ ਦੇ ਆਰ ਜਸਟ ਪਲੇਇੰਗ ਅ ਦਲਿਤ ਕਾਰਡ ਔਰ ਦੇ ਆਰ ਪਲੇਇੰਗ ਸਮਥਿੰਗ ਐਲਸ? ਐਕਚੁਅਲੀ ਮਿਸ ਵਿਟ ਆਈ ਫਾਈਂਡ ਆਮ ਆਦਮੀ ਪਾਰਟੀ ਫਰੋਮ ਵੈਰੀ ਬਿਗਨਿੰਗ ਨਾ ਪੰਜਾਬ ਦੇ ਵਿੱਚ ਬੜੀ ਅਨਸਟੇਬਲ ਰਹੀ ਹੈ। ਇਹਨਾਂ ਦੀ ਜਿਹੜੀ ਲੀਡਰਸ਼ਿਪ ਨੇ ਇੰਨੇ ਕਨਫਿਊਜ਼ਿੰਗ ਵਾਲੇ ਸਿਨੈਰੀਓ ਪੈਦਾ ਕੀਤੇ ਨੇ ਕਿ ਜਿਹੜੇ ਹੁੰਦੇ ਨੇ, ਹੁਣ ਤੁਸੀਂ ਜਾਣਦੇ ਹੋ ਅਸੀਂ ਜਿਹੜੇ ਪੰਜਾਬੀ ਹੁੰਦੇ ਹਾਂ ਅਸੀਂ ਅਣਖ ਵਾਲੇ ਹੁੰਦੇ ਹਾਂ, ਆਲ ਦੀਜ਼ ਰਿਐਕਟਿਵ ਲੀਡਰਸ ਆਰ ਰਿਐਕਟਿੰਗ, ਦੇ ਆਰ ਰਿਐਕਟਿੰਗ ਟੂ ਦੇਅਰ ਰਾਈਟਸ। ਹੁਣ ਤੁਸੀਂ ਇਹ ਦੇਖੋ, ਪਾਰਟੀ ਨੇ ਹਮੇਸ਼ਾ ਯੂਜ਼ ਐਂਡ ਥਰੋ ਵਾਲੀ ਪੋਜੀਸ਼ਨ ਔਰ ਪੋਲਿਸੀ ਅਪਣਾਈ ਹੈ ਪੰਜਾਬ ਦੇ ਵਿੱਚ। ਪਹਿਲਾਂ ਡਾਕਟਰ ਧਰਮਵੀਰ ਗਾਂਧੀ ਰਹੇ, ਫਿਰ ਸੁੱਚਾ ਸਿੰਘ ਛੋਟੇਪੁਰ, ਫਿਰ ਜਿਹੜਾ ਉਹ ਘੁੱਗੀ ਹੈ ਉਹਨਾਂ ਦਾ ਗੁਰਪ੍ਰੀਤ ਸਿੰਘ ਘੁੱਗੀ, ਇਹ ਸਾਰੇ ਲੀਡਰ ਆਏ ਇਹ ਪਾਰਟੀਆਂ ਦੇ ਨਾਲ ਜੁੜੇ, ਉਹ ਫਿਰ ਬਾਹਰ ਵੱਖੋ ਵੱਖ ਰੀਜ਼ਨ ਦੇ ਕੇ, ਵੱਖੋ ਵੱਖ ਐਕਸਕਿਊਜ਼ ਦੇ ਕੇ, ਵੱਖੋ ਵੱਖ ਝਗੜਿਆਂ ਵਿੱਚ। ਕੇਜਰੀਵਾਲ ਚਾਹੁੰਦਾ ਨਹੀਂ ਕਿ ਕੋਈ ਪੰਜਾਬ ਦਾ ਫੇਸ ਬਣੇ ਆਮ ਆਦਮੀ ਪਾਰਟੀ ਦਾ, ਦੈਟਸ ਵਾਈ ਉਹ ਥੋੜ੍ਹਾ ਜਿਹਾ ਇਨਸਿਕਿਉਰ ਹੈਗਾ, ਇਸ ਕਰਕੇ ਉਹ ਹਰ ਸਾਲ ਦੇ ਬਾਅਦ ਜਿਹੜਾ ਪ੍ਰਧਾਨ ਜਿਹੜਾ ਉਹ ਚੇਂਜ ਹੋ ਜਾਂਦਾ ਜਾਂ ਫਿਰ ਪ੍ਰਧਾਨ ਜਿਹੜਾ ਖੁਦ ਆਪ ਅਸਤੀਫਾ ਦੇ ਜਾਂਦਾ। ਮਿਸਮੈਨੇਜਮੈਂਟ ਆਫ ਦ ਪਾਰਟੀ, ਜਦੋਂ ਪਾਰਟੀ ਜੋ ਪੰਜਾਬ ਇਲੈਕਸ਼ਨਾਂ ਦੇ ਵਿੱਚ ਉਤਰੀ ਸੀ ਉਦੋਂ ਦੁਰਗੇਸ਼ ਪਾਠਕ ਔਰ ਸੰਜੇ ਸਿੰਘ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ, ਜਿੰਨੇ ਹੁਣ ਅੱਜ ਸੁਖਪਾਲ ਸਿੰਘ ਖਹਿਰਾ ਵੀ ਓਪਨਲੀ ਉਹਨਾਂ ਦੋਨਾਂ ਦਾ ਨਾਮ ਲੈ ਕੇ ਕਹਿੰਦੇ ਨੇ ਕਿ ਉਹਨਾਂ ਨੇ ਪਾਰਟੀ ਨੂੰ ਇੱਥੇ ਖਰਾਬ ਕਰ ਦਿੱਤਾ। ਦੇਵਰ ਲੋਟ ਆਫ ਪੀਪਲ, ਇਹ ਜਿਹੜੀ ਹੈ ਨਾ ਬਲੇਮਿੰਗ, ਬਲੇਮ ਗੇਮ ਇਹਦੇ ਵਿੱਚ ਬਹੁਤ ਜ਼ਬਰਦਸਤ ਹੈ, ਕਿਉਂਕਿ ਪਾਰਟੀ ਬੜੇ ਵੱਡੇ ਵੱਡੇ ਸੁਪਨੇ ਲੈ ਕੇ ਪੰਜਾਬ ਦੇ ਵਿੱਚ ਆਈ, ਪੰਜਾਬ ਨੂੰ ਵੱਡੇ ਵੱਡੇ ਸੁਪਨੇ ਦਿਖਾਉਣ ਦੀ ਕੋਸ਼ਿਸ਼ ਕੀਤੀ, ਐਂਡ ਹੀ ਵਾਜ਼ ਆਲਸੋ ਸੁਖਪਾਲ ਖਹਿਰਾ ਹੈ ਵਾਂਸ ਸੈਡ ਕਿ ਜਿਹੜੀ ਪਾਰਟੀ 100 ਸੀਟਾਂ ਤੋਂ ਲੈਣ ਦਾ ਦਾਅਵਾ ਕਰਦੀ ਸੀ ਉਹ 20 ਸੀਟਾਂ ਤੱਕ ਸਿਮਟ ਗਈ ਬਿਕੋਜ਼ ਆਫ ਦੀ ਮਿਸਮੈਨੇਜਮੈਂਟ ਆਫ ਦੀ ਜਿਹੜੇ ਉਹਨਾਂ ਨੇ ਉੱਥੋਂ ਸੂਬੇਦਾਰ ਬਣਾ ਕੇ ਭੇਜੇ ਸੀਗੇ, ਜਿਹੜੇ ਉਹਨਾਂ ਦੇ ਨੰਬਰਦਾਰ ਇੱਥੇ ਆ ਕੇ ਬਣੇ ਸੀਗੇ, ਪੰਜਾਬ ਆਮ ਆਦਮੀ ਪਾਰਟੀ ਨੇ ਸੈਂਟਰਲ ਲੀਡਰਸ਼ਿਪ ਨੇ ਭੇਜੇ, ਉਹਨਾਂ ਨੇ ਸਾਰੇ ਆ ਕੇ ਇਹ ਵੀ ਸੁਣਨ 'ਚ ਮਿਲਿਆ ਕਿ ਸੁਖਪਾਲ ਖਹਿਰਾ ਵੱਲੋਂ ਔਰ ਉਹਨਾਂ ਦੇ ਨਾਲ ਜਿਹੜੇ ਸਹਿਯੋਗੀ ਸੀਗੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਹੁਣ ਕੋਈ ਡਿਸੀਜਨ ਜਿਹੜਾ ਦਿੱਲੀ ਦਾ ਨਹੀਂ ਮੰਨਾਂਗੇ। ਨਹੀਂ, ਅੱਜ ਉਹਨਾਂ ਨੇ ਅੱਜ ਜਿਹੜੇ ਰੈਜ਼ੋਲੂਸ਼ਨ ਉੱਤੇ 6 ਪਾਸ ਹੋਏ ਨੇ, ਇਹ ਮੇਨ ਨਹੀਂ ਰੈਜ਼ੋਲੂਸ਼ਨ ਕੀਤਾ, ਉਹਨਾਂ ਨੇ ਖੁਦ ਮੁਖਤਾਰੀ ਗੱਲ ਕੀਤੀ ਹੈ ਕਿ ਜਿਹੜੀ ਸਾਡੀ ਪੰਜਾਬ ਯੂਨਿਟ ਹੈ ਆਮ ਆਦਮੀ ਪਾਰਟੀ ਨੂੰ, ਅਸੀਂ ਆਪਣੇ ਡਿਸੀਜਨ ਖੁਦ ਲਵਾਂਗੇ, ਐਂਡ ਵੀ ਆਰ ਨੋਟ ਆਨਸਰੇਬਲ ਐਂਡ ਰਿਸਪੋਂਸੀਬਲ ਫਾਰ ਦੀ ਸੈਂਟਰਲ ਲੀਡਰਸ਼ਿਪ, ਔਰ ਵਟ ਐਵਰ ਵੀ ਡਿਸੀਜਨ ਵੀ ਟੇਕ ਵੀ ਵਿਲ ਕਨਵੇ ਟੂ ਦ ਸੈਂਟਰਲ ਲੀਡਰਸ਼ਿਪ। ਐਕਚੁਅਲੀ ਖਹਿਰਾ ਨੇ ਅੱਜ ਆਪਣੀ ਸੈਂਟਰਲ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਹੈ ਉਹਨੂੰ ਖੁੱਲ੍ਹੇ ਆਮ ਚੈਲੰਜ ਕੀਤਾ, ਅੱਜ ਓਪਨ ਚੈਲੰਜ ਕੀਤਾ, ਕਿਉਂਕਿ ਜਦੋਂ ਦੇ ਉਹਨੂੰ ਉਹਨਾਂ ਨੂੰ ਮੇਬੀ ਹੀ ਇਜ਼ ਵੇਟਿੰਗ ਕਿ ਖੁਦ ਆਪ ਕੱਢਣ ਹੁਣ ਕੇਜਰੀਵਾਲ ਸੁਖਪਾਲ ਖਹਿਰਾ ਨੂੰ ਪਾਰਟੀ ਤੋਂ। ਨਹੀਂ, ਹੀ ਮਸਟ ਬੀ ਟ੍ਰਾਇੰਗ ਫਾਰ ਦੈਟ ਬਿਕੋਜ਼ ਉਹਨੇ ਇਹ ਕਿਹਾ ਕਿ ਜਿਹੜਾ ਅੱਜ ਦੀ ਜਿਹੜਾ ਤੁਹਾਡਾ ਹੈ ਯੂਨਿਟ ਜਿਹੜੀ ਬਣੀ ਹੈ ਵਿੱਚ ਖੁਦ ਮੁਖਤਾਰੀ ਵਾਲੀ ਗੱਲ ਕੀਤੀ ਹੈ, ਨਾਓ ਦਿਸ ਇਜ਼ ਗੋਇੰਗ ਟੂ ਬੀ ਅ ਥਰਡ ਫਰੰਟ, ਐਂਡ ਹੀ ਹੈਜ਼ ਆਲਸੋ ਸੈਡ ਕਿ ਦੈਟ ਵੀ ਆਰ ਨੋਟ ਆਲ ਗੋਇੰਗ ਟੂ ਜੁਆਇਨ ਐਨੀ ਪਾਰਟੀ, ਨਾਓ ਵੀ ਆਰ ਨੋਟ ਬੀਇੰਗ ਪਾਰਟ ਆਫ ਐਨੀ ਅਦਰ ਪੋਲੀਟੀਕਲ ਪਾਰਟੀ, ਵੀ ਵਿਲ ਬੀ ਥਰਡ ਫਰੰਟ ਐਂਡ ਵੀ ਵਿਲ ਬੀ ਪੁਰਾਣੀ ਹਿਸਟਰੀ ਮੈਨੂੰ ਯਾਦ ਆ ਗਈ, ਦਿਸ ਇਜ਼ ਅ ਸੇਮ ਥਿੰਗ ਹੈਪਨ ਵਿਦ ਕੈਪਟਨ ਅਮਰਿੰਦਰ ਸਿੰਘ ਵੈਨ ਹੀ ਹੈਜ਼ ਟੂ deliver a message to the high command in Delhi that Captain Amarinder Singh is Congress in Punjab and Congress is Captain Amarinder Singh in Punjab. And during, before assembly elections, this all these rumors were coming in because of the there was
ਉਹ ਜਦੋਂ ਤੁਹਾਨੂੰ ਯਾਦ ਹੈ ਪੰਜਾਬ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਔਰ ਅਮਰਿੰਦਰ ਸਿੰਘ ਦੀ ਜਿਹੜੇ ਈਗੋ ਕਲੈਸ਼ਿਸ ਚੱਲਦੇ ਸੀਗੇ ਔਰ ਐ ਮੈਂ ਦੇਖ ਰਿਹਾ ਪੰਜਾਬ ਕਾਂਗਰਸ ਦੇ ਵਿੱਚ ਈਗੋ ਕਲੈਸ਼ਿਸ ਅੱਜ ਦੇ ਨਹੀਂ ਹੈ, ਬਹੁਤ ਸਾਲਾਂ ਤੋਂ ਚੱਲਦੇ ਆ ਰਹੇ ਨੇ। ਇੱਕ ਟਾਈਮ ਸੀ ਜਦੋਂ ਉੱਥੋਂ ਇਹ ਬਣਾਏ ਗਏ ਸੀ ਰਜਿੰਦਰ ਕੌਰ ਪੱਟਲ ਦੀ ਔਰ ਅਮਰਿੰਦਰ ਸਿੰਘ ਦੀ, ਇਹਨਾਂ ਦੀ ਈਗੋ ਕਲੈਸ਼ਿਸ, ਇਹਨਾਂ ਦੇ ਸਾਰੇ MLA, ਇਹਨਾਂ ਦੇ ਜਿਹੜੇ ਬੰਦੇ ਹੁੰਦੇ ਸੀ ਸਾਰੇ ਰੋਜ਼ ਦਿੱਲੀ ਆ ਕੇ ਹਰ ਪਾਰਟੀ ਦੇ ਵਿੱਚ, ਹਰ ਪਾਰਟੀ ਦੇ ਵਿੱਚ ਵੇਖਣ ਨੂੰ ਹੀ ਮਿਲਦਾ ਕਿ ਈਗੋ ਕਲੈਸ਼ਿਸ ਰਹਿੰਦੇ ਨੇ। ਕੋਈ ਅਗਰ ਅੱਛਾ ਕੰਮ ਕਰਦਾ ਤੇ ਉਹਦੇ ਆਪ ਦੇ ਹੀ ਪਾਰਟੀ ਦੇ ਵਿੱਚ ਨੁਮਾਇੰਦੇ ਹੁੰਦੇ ਆ, ਜਿਹੜਾ ਲੀਡਰਸ਼ਿਪ ਹੁੰਦੀ ਹੈ ਉਹਦੇ ਪੈਰ ਖਿੱਚਦੀ ਹੈ, ਟੰਗ ਖਿੱਚਦੀ ਹੈ, ਕੰਮ ਨਹੀਂ ਕਰਨ ਦਿੰਦੇ ਕਿਉਂਕਿ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਇਨਸਿਕਿਉਰਿਟੀ ਹੁੰਦੀ ਹੈ ਔਰ ਈਗੋ ਕਲੈਸ਼ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਤੁਹਾਨੂੰ ਲੱਗਦਾ ਕਿ ਸੁਖਪਾਲ ਖਹਿਰਾ ਦੇ ਨਾਲ ਈਗੋ ਕਲੈਸ਼ ਕਿਸ ਕਿਸ ਨੂੰ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੇ ਵਿੱਚ, ਜੇਕਰ ਇਹ ਐਨਾਲਿਸਿਸ ਅਸੀਂ ਕਰੀਏ ਤਾਂ? ਦੇਖੋ ਆਮ ਆਦਮੀ, ਦੇਖੋ ਸੁਖਪਾਲ ਸਿੰਘ ਖਹਿਰਾ ਨੇ ਤੇ ਖੁਦ ਥੋੜੇ ਦਿਨ ਪਹਿਲਾਂ ਫੇਸਬੁੱਕ ਤੇ ਲਾਈਵ ਜਾ ਕੇ ਕਿਹਾ ਸੀ ਕਿ ਮਾਈ ਪੋਜੀਸ਼ਨ ਇਜ਼ ਇਨ ਡੇਂਜਰ, ਮਾਈ ਵਨ ਆਫ ਸਮ ਆਫ ਮਾਈ ਪਾਰਟੀ ਲੀਡਰਸ ਆਰ ਮਤਲਬ ਸਪੋਇਲਿੰਗ ਮਾਈ ਇਮੇਜ, ਦੇ ਆਰ ਟਾਕਿੰਗ ਬੁਲਸ਼ਿਟ ਅਗੇਂਸਟ ਮੀ ਐਂਡ ਹੀ ਇਜ਼ ਬਿਫੋਰ, ਜਦੋਂ ਲੀਡਰ ਆਫ ਆਪੋਜੀਸ਼ਨ ਦੇ ਪੋਸਟ ਤੋਂ ਖਹਿਰਾ ਨੂੰ ਹਟਾਇਆ ਗਿਆ, ਉਸ ਤੋਂ ਥੋੜੇ ਦਿਨ ਪਹਿਲਾਂ ਖੁਦ ਫੇਸਬੁੱਕ ਤੇ ਜਾ ਕੇ ਹੀ ਹੈਡ ਰਿਐਕਟਡ ਟੂ ਦਿਸ ਬਿਕੋਜ਼ ਹੀ ਵਾਜ਼ ਐਕਸਪੈਕਟਿੰਗ ਆਲ ਦਿਸ ਔਰ ਆਲ ਆਫ ਸਡਨ ਦਿਸ ਵਨ ਓਨਲੀ ਵਿਦ ਵਨ ਟਵੀਟ ਐਂਡ ਹੀ ਵਾਜ਼ ਰਿਮੂਵਡ ਐਂਡ ਦੈਨ ਅਗੇਨ ਹੀ ਸੈਡ ਕਿ ਆਈ ਵਾਜ਼ ਰਿਮੂਵਡ ਅਨਡੈਮੋਕ੍ਰੈਟਿਕਲੀ, ਮੈਨੂੰ ਮੇਰਾ ਪੱਖ ਰੱਖਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਔਰ ਅੱਜ ਦੀ ਵੀ ਜਿਹੜੀ ਬਠਿੰਡਾ ਦੀ ਕਨਵੈਨਸ਼ਨ ਹੋਈ ਹੈ ਹੀ ਹੈਜ਼ ਮੈਂਸ਼ਨ ਦਿਸ ਕਿ ਜਦੋਂ ਮੈਨੂੰ ਹਟਾਇਆ ਗਿਆ ਸੀ ਤਦ ਸਾਰੇ ਵਿਧਾਇਕਾਂ ਤੋਂ ਜ਼ਬਰਦਸਤੀ ਸਾਈਨ ਕਰਾਏ ਗਏ। ਇਹ ਹੁਣ ਚੀਜ਼ ਹੈ ਕਿ ਬਿਕੋਜ਼ ਹੁਣ ਉਹ ਆਪਣਾ ਫਰਸਟ੍ਰੇਸ਼ਨ, ਆਪਣਾ ਗੁੱਸਾ, ਆਪਣੀ ਪੋਜੀਸ਼ਨ ਨੂੰ ਉਹ ਜ਼ਾਹਿਰ ਕਰਨ ਦੀ ਕੋਸ਼ਿਸ਼ ਸੀਗੀ ਜਿਹੜੀ ਬਠਿੰਡਾ ਕਨਵੈਨਸ਼ਨ ਹੋਈ ਹੈ, ਟੂ ਸਮ ਐਕਸਟੈਂਟ ਖਹਿਰਾ ਹੈਜ਼ ਸਕਸੀਡਡ ਇਨ ਦੈਟ। ਵਾਟ ਯੂ ਥਿੰਕ ਇਨ ਨੈਕਸਟ, ਵਾਟ ਯੂ ਥਿੰਕ ਇਨ ਨੈਕਸਟ ਵਿਧਾਨ ਸਭਾ ਇਲੈਕਸ਼ਨਸ, ਲੈਟਸ ਟਾਕ ਅਬਾਊਟ ਦਿਸ ਇਲੈਕਸ਼ਨਸ, ਕੈਨ ਸੁਖਪਾਲ ਖਹਿਰਾ ਬੀ ਅ ਫੇਸ ਆਫ ਸੀਐਮ ਕੈਂਡੀਡੇਟ ਇਫ ਆਮ ਆਦਮੀ ਪਾਰਟੀ ਵਿਲ ਐਗਜ਼ਿਸਟ ਇਨ ਪੰਜਾਬ ਇਲੈਕਸ਼ਨਸ? ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਿਹਰਾ ਬਣ ਸਕਦੇ ਨੇ? ਹੀ ਇਜ਼ ਵਨ ਆਫ ਦਾ ਮੋਸਟ ਵਾਟ ਯੂ ਸੇ ਵੋਲਟਾਈਲ ਐਂਡ ਮੋਸਟ ਐਕਟਿਵ ਲੀਡਰ ਆਫ ਆਮ ਆਦਮੀ ਪਾਰਟੀ ਰਾਈਟ ਨਾਓ ਇਨ ਪੰਜਾਬ, ਬਟ ਹੀ ਕੈਨ ਪ੍ਰੈਜ਼ੈਂਟ ਹਿਮਸੈਲਫ ਬਟ ਰਾਈਟ ਨਾਓ, ਬਟ ਆਈ ਡੋਂਟ ਫਾਈਂਡ ਅ ਵੈਰੀ ਗੁੱਡ ਫਿਊਚਰ ਆਫ ਆਮ ਆਦਮੀ ਪਾਰਟੀ ਇਨ ਪੰਜਾਬ ਇਫ ਐਨੀ ਕਾਈਂਡ ਆਫ ਇਲੈਕਸ਼ਨ, ਲੋਕ ਸਭਾ ਕਹਿ ਲਓ ਜਾਂ ਅੱਗੇ ਵਿਧਾਨ ਸਭਾ ਆਉਣ ਵਾਲੇ ਨੇ ਜਦੋਂ ਆਉਣਗੇ, ਬਟ ਬਿਕੋਜ਼ ਆਈ ਟੈਲ ਯੂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਪਣੇ ਹੀ ਝਗੜਿਆਂ ਵਿੱਚ ਫਸੀ ਹੋਈ ਹੈ, ਆਪਣੇ ਹੀ ਈਗੋ ਕਲੈਸ਼ਿਸ ਦੇ ਵਿੱਚ ਫਰੀ ਹੈ। ਮੈਨੂੰ ਅੱਜ ਵੀ ਲੱਗ ਰਿਹਾ ਪਾਰਟੀ ਪੰਜਾਬ ਦੇ ਵਿੱਚ ਅੱਜ ਵੀ ਵਿਸਾਖੀਆਂ ਦੇ ਸਹਾਰੇ ਹੀ ਚੱਲ ਰਹੀ ਹੈ ਔਰ ਅਗਰ ਇਹਨਾਂ ਨੇ ਛੇਤੀ ਆਪਣਾ ਘਰ ਨਹੀਂ ਸੰਭਾਲਿਆ, ਛੇਤੀ ਆਪਣੇ ਡਿਸੀਜ਼ਨ ਨਹੀਂ ਲਏ, ਕੋਈ ਰਫ ਟਫ, ਦਿਸ ਪਾਰਟੀ ਇਜ਼ ਰੀਅਲੀ ਗੋਇੰਗ ਟੂ ਬੀ ਇਨ ਅ ਵੈਰੀ ਬੈਡ ਸ਼ੇਪ ਇਨ ਪੰਜਾਬ ਬਿਕੋਜ਼ ਦ ਕਾਈਂਡ ਆਫ ਡ੍ਰੀਮਸ। ਬਿਲਕੁਲ, ਇੱਕ ਸਵਾਲ ਤਾਂ ਇੱਥੇ ਇਹ ਬਣਦਾ ਕਿ ਜਿਹੜੇ ਮਸਲੇ ਔਰ ਜਿਹੜੇ ਕਾਂਗਰਸ ਨੂੰ ਚੁਣੌਤੀ ਦੇ ਰਹੇ ਸੀਗੇ ਸੁਖਪਾਲ ਸਿੰਘ ਖਹਿਰਾ, ਬਿਕੋਜ਼ ਆਈ ਹੈਵ ਸੀਨ ਹਿਮ ਪਰਸਨਲੀ ਸਪੀਕਿੰਗ ਇਨ in the Vidhan Sabha, he was speaking against the Congress, he was speaking against Shromani Akali Dal, aur jehde mudde chakde ne oh mudde waqai hi media de vich vi unna ne khabar banayi hundi unna muddiyan ne, aur chahe oh drug da mudda hove, chahe oh land mafia da hove, chahe oh sand mafia da hove, chahe oh kisana da mudda hove, chahe oh paniyan da mudda hove, waqai unna ne oh mudde chakke ne, tuhanu lagda unna di awaz nu khatam karan di, unna di awaz nu ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਿਆਸ ਲਗਾਏ ਜਾ ਰਹੇ ਨੇ ਕਿ ਹੱਥ ਮਿਲਾ ਸਕਦੀ ਹੈ ਆਮ ਆਦਮੀ ਪਾਰਟੀ ਕਾਂਗਰਸ ਦੇ ਨਾਲ ਲੋਕ ਸਭਾ ਚੋਣਾਂ ਦੇ ਵਿੱਚ। ਇਸ ਸਵਾਲ ਦਾ ਜਵਾਬ ਮੈਂ ਜ਼ਰੂਰ ਲਵਾਂਗਾ ਕਿ ਭਵਿੱਖ ਹੈਗਾ ਆਮ ਆਦਮੀ ਪਾਰਟੀ ਦਾ ਔਰ ਸੁਖਪਾਲ ਸਿੰਘ ਖਹਿਰਾ ਦਾ, ਜਾਣਨ ਦੀ ਕੋਸ਼ਿਸ਼ ਕਰਾਂਗੇ ਇਸ ਨਿੱਕੇ ਜਿਹੇ ਵਕਫੇ ਤੋਂ ਬਾਅਦ।